بسم الله الرحمن الرحيم الحمد لله رب العالمين الرحمن الرحيم مالك يوم الدين إياك نعبد وإياك نستعين اهدنا الصراط المستقيم صراط الذين أنعمت عليهم غير المغضوب عليهم ولا الضالين میرا پاک اللہ اس پاک ذکر دا صدقہ اس میلے سے اذانوں قبول فرما میرا پاک اللہ تمام مومنین دا ڈرایا عبادت شمار فرما اس پاک سونے ذکر دا صدقہ جو مومنین بیمار ان صحت کلی عطا فرما صدقہ محمد والے محمد دا میرے محترم بھائیاں دی پھوڑی بچھائی اپنی بارگاہ قبول فرما آلیہ بی بی مخدوم حسین میں حقیر گناہگار دی نوکری اپنی بارگاہ چ قبول فرماؤ اللہم صلی علی محمد وآل محمد وعجل فرج آل محمد بے قائم سونی صلوات پڑھو آل محمد دی ذات میرے واجب القدر مومنین ہے اجازت میں نوکری شروع کر دیاں مجمع ڈھیرے صلوات ڈھیلی پڑھی نے اچھی صلوات پڑھو صلی اللہ محمد والے محمد جے کدے کٹھے ہو تو بہ جاؤ تو ہو زیادہ میلے دی رونق بات جاوے آ کوئی بندہ کی تھائی ہے کوئی کی تھائی ہے بار صورت جتھے بیٹھے ہو اللہ تعالیٰ آباد و سلامت رکھے جے نیڑے آ جاؤ تو ہو زیادہ رونق بات جاسی میلے سی سونی سلوات انشاءاللہ وے آل محمد دی ذات شرما کے نہیں رواج سمجھ کے نہیں عادت سمجھ کے نہیں عبادت سمجھ کے صلوات پڑھو آل محمد اللہم صلی اللہ علیہ محمد اس پاک ذکر دی قبولیت واسطے بلندر صلوات اللہم صلی اللہ محمد علیہ محمد ماشاءاللہ اے مومن مرد آباد ہوں میں تیرے کیتے گال روانی یا نال خلوص دے آیا کر یا وچ مجلس دے آ نہیں کیوں مت پاسے نال سجاد ہوئی اندے دکھے ہوئے زخم دکھا نہیں تے جن دے وال کھلے ہن شام دے وچ دوبارہ وال کھلا نہیں تساں جیو تہاڈے بچے جیون اللہ مولا تہاڈیاں عزتاں سلامت رکھے الہی آمین چھلا وے صلوات دی آل محمد دی ذات تے اعوذ باللہ من الشیطان اللیم الرجیم بسم اللہ الرحمن الرحیم بلند صلوات الحمد لله رب العالمين بلند صلوات صلی اللہ علیہ وسلم الصلاة والسلام على سید سید الانبیاء والمرسلین صلوات دا پڑھنا عبادت صلی اللہ علیہ وسلم بابا صلوات اچھی پڑھو اچھی کیویں پڑھیں دی بنا ماشاءاللہ صلی اللہ علیہ وسلم الذی هو زینۃ المسجد والمنبر والغنین واللحظام والخیبر علی حق دائی مل کے نعرہ حیدری ماشاءاللہ قاتل الامر مرحب والانتر جاوہد المنافقین ویاسو بدی امیر المومنین ولی ابن ابی طالب علیہ السلام بلند صلوات
الضارب بالساو فين يقطع عين برمه ضرب دوليا في يوم الخندق افضل من نباضه الثقلين ووالد سبتين الحسن والحسين بلند صلوات بسم اللہ برائے دن بیٹھے میرے واجب برکر اس پیارے ذکر دا صدقہ توارے اور میرے اللہ پاک گناہ معاف فرما پن کے بیٹھے کرو زندگی دا کوئی دا کوئی بسم اللہ کہ نہ پیارا ذکر آرے محمد پڑھ کے ذاکر کرتا ہے ایبے ابتدا ابتدا صلوات صلی اللہ محمد و آلہ محمد ابتدا نعرہ حیدری ماشاءاللہ مونجی ہو ابتدا بسم اللہ والے گھرانے کو گھرانے کو جانے خود خدا حیدری اللہ باویں جڑا نیک مقصد لے کے آئے زہرا دلال پورا کر کے ٹور جیو بسم اللہ کی بقا کے لیے آدھی گڑی ویر میری نسالی مک گئی بلاؤ نیا بڑی زندگی ہوگی بسم اللہ کی بقا کے لیے آدھی گڑی ویرنا شام بہت دور ہے تے میں زینب صدقے ہوگا بسم اللہ کی بقا کے لیے او مومنہ گھر بھی دیا لوٹا بسم اللہ والے گھرانے کو زندہ نشان میں بسم اللہ کراؤں شام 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 نہ ہوئے آشام یہ بزرگ پڑھ گئے سلطان زاکر پڑھ گئے قبلہ احمد بھائی بھٹی صاحب فرمی دیران دیران نہ ہوئے آشام نہ رولینا ہوئے نیدیاں دیاں اور مومن دی آشک لوگ مومن آو ستر قدم دیوے تھائی مارو مارو دی آواز سوے نیزے تے سورج حیوانا دے گوشت سڑ دے پین مچھلیاں دریائے فراتے تڑپ رہی ہیں میں بھی سمجھے نہیں گیا بڑھ دا آلیا بی بی نے خیمے دا لڑا ہٹایا ہے
9 ਲੱਖ ਨਹੀਂ ਕਈ ਲੱਖ ਆਲੀਆ ਬੀਬੀ ਨੂੰ ਫਿਰਾ ਨਜ਼ਰ ਨਹੀਂ ਆਇਆ ਉਸ ਵੇਲੇ ਮੇਰੀ ਮਖਦੂਮਾ ਬੀਬੀ ਹੁਕਮ ਦਿੱਤਾ ਹੈ ਜ਼ਮੀਨ ਉੱਚੀ ਹੋ ਔਖਾ ਸਜਦਾ ਹੈ ਮੈਂ ਫਿਰਾ ਦਾ ਸਜਦਾ ਵੇਖਾਂ ਅੱਲਾ ਵਾਸਤੇ ਬੇਪਰਵਾਹੀ ਨਾ ਕਰੇ ਸ਼ਹੀਦ ਆਜ਼ਮ ਅਲੈ ਸਲਾਮ ਦੀ ਆਵਾਜ਼ ਆਉਂਦੀ ਜ਼ਮੀਨ ਛਿੱਕੀ ਹੋ ਅਜਾ ਸ਼ਾਮ ਬਹੁ ਦੂਰ ਤੇ ਭੇਣੀ ਦਾ ਦਿਲ ਹਮੇਸ਼ਾ ਨਾਜ਼ੁਕ ਹੁੰਦਾ ਹੈ ਛਿੱਕੀ ਹੋ ਆਲੀਆ ਬੀਬੀ ਫਰਮਾਇੰਦੇ ਖੜੇ ਜ਼ਮੀਨ ਉੱਚੀ ਹੋ ਉਸ ਵੇਲੇ ਕਰਬਲਾ ਦੀ ਜ਼ਮੀਨ ਦੀ ਆਵਾਜ਼ ਆਈ ਏ ਮਜ਼ਲੂਮ ਦੱਸ ਮੈਂ ਕਹਿੰਦੀ ਮੰਨਾ ਸ਼ਹੀਦ ਆਜ਼ਮ ਫਰਮਾਇੰਦੇ ਸ਼ਾਮ ਜਦਾਂ ਵਾਰ ਵਾਰ ਮੇਰੀ ਮਾਂ ਫਰਮਾਇਆ ਸ਼ਾਮ ਉਸ ਵੇਲੇ ਮੇਰੀ ਮਖਦੂਮਾ ਸੈਨ ਦੀ ਆਵਾਜ਼ ਆਉਂਦੀ ਜ਼ਮੀਨ ਮੈਂ ਜ਼ੈਨਬ ਮੈਂ ਜਾਣਾ ਤੇ ਸ਼ਾਮ ਮੈਂ ਬਈਆ ਦੀਆਂ ਉੱਚੀ ਹੋ ਗੈਰਤ ਹੁੰਦੋ ਜਿਵੇਂ ਜੋ ਤੇਰਾ ਜ਼ਰਬਾ ਨਾਲ ਕੁਸਦਾ ਪਿਆ ਖੰਜਰ ਥੱਲੇ ਗਰਦਨ ਨੂੰ ਹਰਕਾ ਡੇਕੇ ਫਰਮਾਇੰਦੇ ਉਵੇਂ ਕਰ ਜਿਵੇਂ ਮੇਰੀ ਭੇਣ ਬਈਆ ਦੀਏ ਉਸਦੇ ਰਸੋ ਗੈਰਤ ਹੁੰਦੋ ਜਿੱਥੇ ਖੜੀ ਰਹੀਏ ਉੱਚੀ ਜਾਏ ਤੇ ਜਿੱਥੇ ਕੁਸਦਾ ਰਹਿ ਗਈ ਆਏ ਉਹ ਝਿੱਕੀ ਜਾਏ ਉੱਚੀ ਜਾ ਤੇ ਖੜ ਕੇ ਆਦੀ ਆਈ ਵੇ ਪੜ੍ਹ ਨਮਾਜ਼ ਵੇ ਭੇਣ ਦੀ ਮਜਬੂਰੀ ਆਦੀ ਖੜੀਏ ਪੜ ਨਮਾਜ਼ ਮੈਂ ਬਾਨੀਏ ਸ਼ਰੀਆ ਦੀ ਭੇਣ ਪੜ ਨਮਾਜ਼ ਸ਼ਾਲਾ ਨਾਨੇ ਦਾ ਦੀਨ ਬਚ ਪੋਵੀ ਆਦਿ ਖੜੀਏ ਪੜ ਨਮਾਜ਼ ਵੇ ਵੀਰਣਾ ਮੈਂ ਬਾਹਰ ਨਹੀਂ ਆਵਣਾ ਵੇ ਭੇਣ ਰੁੱਲ ਗਈ ਏ ਵੇ ਸਦਕਿਓ ਪਵਾਂ ਵੇ ਮੇਰਾ ਨਵਾਬ ਵੀਰਣ ਗੈਰਾ ਤੰਦੋ ਫਿਰਾ ਗਰੀਬ ਮਣ ਭੇਣੀਆਂ ਵਾਸਤੇ ਨਵਾਬ ਰੋ ਕੇ ਆਦੀ ਆਈ ਕੱਲਾ ਮਰੀਂਦਾ ਪੀਏ ਵੇ ਗਾਜ਼ੀ ਟੁਰ ਗਈ ਆਈ ਚਾਦਰ ਹੋਵੇ ਮੈਂ ਕਫਨ ਪਾਵਾਂ ਰੋ ਕੇ ਆਦੀ ਕੜੀਏ ਹਿੱਕਾ ਚਾਦਰ ਆਈ ਮੈਂ ਲੁਟਾ ਕੇ ਟੁਰੀ ਵੈਨੀ ਆ ਵੇ ਭੇਣ ਦਾ ਵਸ ਨਹੀਂ ਲੱਗਦਾ ਈ ਵੇ ਵੇ ਮੇਰਾ ਨਵਾਬ ਵੀਰ ਤੁਹਾਡੀ ਮੁਹੱਬਤ ਨੂੰ ਵੇਖ ਕੇ ਹੰਝੂਆਂ ਦੀਆਂ ਪੀਣ ਵਹਿਣ ਕੋ ਬੜਾ ਚਾਹ ਮੈਂ ਪਿੱਛੇ ਮੈਂ ਨਾ ਕਰਾਂ ਬਾਬਾ ਬੀਬੀ ਆਦਿ ਆਈ ਵੇਖਾਈ ਸ਼ਾਮ ਅਲੀ ਦੀ ਧੀ ਨੂੰ ਕਿਹੜਾ ਪਤਾ ਸ਼ਾਮ ਵੇਖਾਈ ਸ਼ਾਮ ਸੁਣੀ ਦੀਏ ਜਿਹਦੇ ਡਾਡੇ ਤੱਕ ਮੋੜ ਆਦਿ ਆਈ ਮੈਂ ਕੱਲੀ ਨਹੀਂ ਮੇਰੇ ਨਾਲ ਅਕਬਰ ਦੀ ਅੰਮਾ ਕਹਿ ਦੇ ਵੇ ਮੈਂ ਸੁਣਿਆ ਏ ਸ਼ਾਮ ਦੇ ਰਜ਼ੀਲੇ ਲੋਕ ਮੈਂ ਜ਼ੈਨਬ ਵੇ ਮੰਗ ਦੁਆ ਸ਼ਾਲਾ ਭੇਣ ਦੀ ਪੂਰੀ ਉਤਰੀ ਵੇ ਸਦਕੇ ਓ ਜਿਹਦੇ ਜੀਂਦੇ ਹੁੰਦੇ ਉਹ ਆ ਕਰ ਦਿਨ ਵਿੱਚ ਮੁਸ਼ਕਿਲ ਦੇ ਇਮਦਾਦ ਵਾਹ ਬਾਈ ਵਾਹ ਮੈਂ ਵੀ ਸਵੇਲਾ ਕਰਾਂ ਉਹ ਰੋਣ ਵਾਲੇ ਮੋਮਿਨ ਜਿਹਦੇ ਜੀਂਦੇ ਹੁੰਦੇ ਉਹ ਆ ਕਰ ਦਿਨ ਵਿੱਚ ਮੁਸ਼ਕਿਲ ਦੇ ਇਮਦਾਦ ਅੱਲਾ ਵਾਸਤੇ ਵੇਖ ਮੇਰੇ ਪਾਸੇ ਤੁਹਾਡੀ ਜ਼ਿੰਦਗੀ ਹੋਵੇ ਮੈਂ ਨੌਕਰਾਂ ਉਹ ਜਿਹਦੇ ਜੀਂਦੇ ਹੁੰਦੇ ਨੇ ਉਹ ਆ ਕਰ ਦਿਨ ਵਿੱਚ ਮੁਸ਼ਕਿਲ ਦੇ
امداد میں صدقے پاواں پایا ہاتھ شبیر دیا زلفاں وچ وہ تے جڑا شمرن نال جفا دے سیدا دے تیڈی جرات نہ آئی اج کنڈ میڈی تے ہوندے ہاتھ عباس ہوئے میں بسم اللہ کراں عباس بھرا دے سونا استقبال کیتا ہے سونیا ہنجو آ کے تہاڈی محبت نو ویکھ کے چار سطر ہور جناب دی نظر کرنا چاہنا آواز دے ویکھ میرے پاس سیادہ کر قتل نہ سامنے بھینی دے ظالماں کر کنڈ کر کے خنجر چلائے سیدہ دے آ دھی میری ہن کو یہ نہ ہاتھ زلفاں وچ پائے میں بسم اللہ کراں سیدہ دے کیوں ول ول ظلم کریندا ہے تے گئی موت اکبر دی کھائے سیدہ دے ہون دنیا تے میں کیا جیون ہے میرا نہیں عباس عباس بھرائے ہائے ہائے تھوڑا دل رون واسطے میں کجھ اسی کیوں کر رہا ہوں حکم بھی ہے مومن حکم دیتا ہے مختار دے دربار وچ مختار پچھا ہے شمر او کیڑا ظلم کیتے جڑا اج تک تینوں یاد بے سمجھ میں نہیں پیا پڑھتا مولا تو عبادت قبول فرماوے بے غیرت آتا ہے جدا میں تیر بھی ذرا پاری تے حسین دا گل میں تن تو جدا کیتا ہے ظالم آتا ہے میں انہا زلفیں چھ ہاتھ پایا ہے جنہا زلفانو نبی دی تھی کنگیاں دی تھی آتا ہے میں معصومہ دے پاس رہی تھے معصومہ دے کیا دی شمیرا جی ہون میرے بابے نو مار لیے تا سارتا میں نو دے آدھے مختار تے مارنا تے میں مر جاؤنا ہے عجیب جا وقت آج دا معصومہ نے گل کی تی میں ایسی جھنک دیتی ہے معصومہ ڈر تو بھاجو پہی ظالم دے حسین دا سر میرے ہاتھ تے چاہ میں بھی بچو دوڑی ہوں میں ظالم ہم او معصومہ ہائی نلے نری بدی آئی میرے ڈر تو میری جھنکاں دے ڈر تو میرے تماچاں دے ڈر تو معصومہ منہ دے بار زمین تے ڈٹ آدھا ایسا کم کیتا ہے آدھا کیڑا کم بے غیرت آتا ہے میں نہیں لائے او جی میں پائے میں دن او درہن خاص یمن دے ہاتھ پا کرنا دے بندیاں وچ میں چھکے ہن نا صدقے پاوا بلاؤ نے میں نہ کر بابا میں تا بیدار انو حال گئی نگری کربل دی تے دکھے زخم حسین دے تن دے آنکھیں چنگی رہ گئی ہیں فاطمہ صغرا جیڑی رہ گئی ہیں وچ وچ وی وطن دے آلیا بی بی انہاں ہنجوں اپنی بارگاہ دی عبادت دے شمار فرما انہاں ہنجواں دا صدقہ میرے محترم بھائیاں دی محنت اپنی بارگاہ وچ قبول فرما اس پاک ذکر دا صدقہ جو مومنین بیمار صحت کلی عطا میرے واجب القادر دیر میں پڑ گیا تھوڑا ہور پڑھنا چاہنا صرف اپنی مجلس کو مکمل کرنے خاطر مجلس مکمل کرنا چاہنا میں ذکر علی لینا جو تاری ہوئے صلاح تا میں اپنی عبادت مکمل کرا فرمان جناب ختمی مرتبت علیہ السلام دے مطابق ذکر علی دے نال میں اپنی عبادت مکمل کرنا چاہنا جو تاری ہوئے دل ایک سونی سلوات پڑھو آل محمد ذات قصیدے لی سلوات پڑھو دل کرے میں قصیدہ پڑھ ماشاءاللہ ماشاءاللہ
ਬੈਠਾ ਕਰ ਲੈ ਪੈਰੇ ਜੁੱਤੀ ਨਹੀਂ ਗੱਲ ਕੁੜਤਾ ਨਹੀਂ ਇੱਕੋ ਲੰਗੋਟ ਏ ਸ਼ਹਿਰ ਦੁਸ਼ਮਣ ਦਾ ਹੈ ਬੈਠਾ ਚੌਕ ਮੇਰੇ ਵਾਜਬੁਰ ਕਦਰ ਮੋਮਨੀ ਕਾਫੀ ਅਰਸਾ ਹੋ ਗਿਆ ਸਰਕਾਰ ਦੀ ਨੌਕਰੀ ਹੈ ਜੀ ਔਰ ਜ਼ਿਲ੍ਹਾ ਬਾਹਲਪੁਰ ਚ ਆਖਰੀ ਸਟੇਟ ਏ ਆਵਾਸੀਅਤ ਦਾ ਜਿੱਥੋਂ ਦਾ ਮੈਂ ਹਾਂ ਤੇ ਮੈਂ ਉਸ ਇਲਾਕੇ ਦਾ ਹੋ ਕੇ ਨਹੀਂ ਡਰਦਾ ਤੁਸੀਂ ਖਾਣੇ ਵਾਲ ਦੇ ਬੰਦੇ ਹੋ ਕੇ ਡਰ ਤੇ ਦਾਦ ਦਿਓ ਤਾਂ ਮੈਨੂੰ ਇਹ ਮਹਿਸੂਸ ਹੋ ਸੀ ਥੋੜ੍ਹਾ ਜਿਹਾ ਮੇਰੇ ਨਾਲ ਬੋਲੋ ਬੈਠਾ ਕੱਲਾ ਲੰਗੋਟ ਸ਼ਹਿਰ ਦੁਸ਼ਮਣਾਂ ਦਾ ਹੈ ਬੈਠਾ ਚੌਕ ਏ ਜੇ ਸ਼ਹਿਰ ਦਾ ਨਾਂ ਬਗਦਾਦ ਬਾਬਾਂਗੇ ਦੁਹਿਲ ਦੋਵੇਂ ਹੱਥ ਬੁਲੰਦ ਕਰਕੇ ਆਹਾ ਨਹੀਂ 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 ਇੰਜ ਨਾਰਾ ਨਹੀਂ ਜਿਵੇਂ ਸੋਹਣਾ ਨਾਮ ਹੈ ਅਲੀ ਦਾ ਉਸ ਅੰਦਾਜ਼ ਦਾ ਨਾਰਾ ਮਾਰੋ ਆਹਾ ਅਜੇ ਨਹੀਂ ਗਰਮੀ ਮਹਿਸੂਸ ਕਰ ਰਹੇ ਹੋ ਨਾਰਾ ਹੈਦਰੀ ਮਾਸ਼ਾਅੱਲਾ ਖੱਲਾ ਵੇ ਸਲਵਾਤ ਦੀ ਆਲੇ ਮੁਹੰਮਦ ਦੀ ਜ਼ਾਤ ਤੇ ਮਿਹਰਬਾਨੀ ਐਲਾਨ ਬੇਟਾ ਕਰਦਾ ਹੈ ਮੈਨੂੰ ਪੱਕੇ ਕਿਹੜਾ ਐਲੀ ਹੱਕ ਕੇ ਨਿਆਇਤ ਮਿਹਰਬਾਨੀ ਨਿੱਕੇ ਨਿੱਕੇ ਬੱਚੇ ਕੋਲ ਖੜੇ ਆਦਿਨ ਦੀਵਾਨਾ ਮਹੀਨਾ ਮੁੱਕੀ ਹੈ ਜਿਵੇਂ ਗੌਰ ਨਾਲ ਵੇਖਿਆ ਜਾਏ ਸ਼ਾਇਦ ਮਹੀਨਾ ਮੁੱਕੀ ਹੈ ਤਨਖਾਹ ਲਵਣ ਆਏ ਅੱਛਾ ਚਲੋ ਤਨਖਾਹ ਲੈਂਦੇ ਨਾ ਮਿੱਟੀ ਦੇ ਢੇਰੀਆਂ ਬਣਾਈਆਂ ਆਦੇ ਜਾਓ ਐਲਾਨ ਕਰੋ ਜਿਹੜਾ ਮਰ ਕੇ ਜੀ ਪੀ ਆਏ ਉਹ ਕਮਲਾ ਉਹਦਾ ਬੈਠਾ ਜੰਨਤ ਬੈਠਾ ਬਣੇ ਨਾ ਮੇਰੇ ਵਾਜਬ ਲੁਕਾ ਬੱਚੇ ਦੌੜਦੇ ਆਏ ਉਹਨਾਂ ਐਲਾਨ ਕੀਤਾ ਹਾਰੂਨ ਦੀ ਬਾਣੀ ਸੁਣਿਆ ਬਾਣੀ ਦੌੜਦੀ ਆਈ ਜ਼ੁਬੈਦਾ ਉਹ ਪਾਗਲ ਉਹ ਦੀਵਾਨਾ ਉਹ ਜਿਹੜਾ ਮਰ ਕੇ ਜੀ ਪਿਆ ਅੱਜ ਉਹਦਾ ਬੈਠੇ ਮੈਂ ਜੰਨਤ ਬੈਠਾ ਵੜੇਗਾ ਸ਼ਹਿਜ਼ਾਦੀ ਵੇਖਿਆ ਦੀ ਅਕਲ ਤੇਰੇ ਚ ਨਹੀਂ ਉਹ ਮੌਤ ਉਹ ਹਯਾਤ ਤੇ ਕਾਦੇਰੇ ਆਪਣੀ ਚਾਦਰ ਪਾਈਆ ਮੇਰੀ ਚਾਈਆ ਮਤਾਂ ਮੂੜ ਦਾ ਮਾਲਕ ਏ ਦੁਕਾਨ ਜਲਦੀ ਬੰਦ ਜਾ ਗਈ ਪੀਰ ਮੌਲਾ ਅਲੀ ਮਦਦ ਅੱਜ ਕਮਲਿਆਂ ਕੋਲੋਂ ਕਿਵੇਂ ਟੁਰ ਕੇ ਆ ਗਿਆ ਮੁਸਕਰਾ ਗਿਆ ਕਮਲਾ ਦੀਵਾਨਾ ਤੇ ਹੈ ਬਗਦਾਦ ਨਾ ਵਾਸਤੇ ਮੇਰੇ ਵਾਸਤੇ ਤੂੰ ਬੁੱਝ ਤਹੇ ਦੇ ਆਜ਼ਮ ਮੈਨੂੰ ਤਾਂ ਪੱਕੇ ਇਹ ਜੰਨਤ ਦਾ ਘਰ ਹੈ ਮੈਂ ਤਾਂ ਸਿਰਫ ਪੁੱਛਣ ਆਇਆ ਇਹਦੀ ਕੀਮਤ ਕੀਮਤ ਮੁਸਕਰਾ ਕੇ ਦੇ ਜਿਹੜਾ ਤੇਰੇ ਗੱਲ ਚ ਹਾਰ ਪਾਈ ਖੜੀ ਹੈ ਇਹ ਹਾਰ ਮੈਨੂੰ ਚੱਲੇ ਤੇ ਜੰਨਤ ਫਿਰ ਮੈਂ ਪੜ੍ਹਾਇਆ ਤੁਸੀਂ ਸੁਣਿਆ ਜ਼ੁਬੈਦਾ ਕਦਮੇ ਰਤ ਲਾ ਕੇ ਦੀ ਬਾਲੂ ਵੀਰ ਇਤਨੀ ਸਸਤੀ ਜੰਨਤ ਸਵਾਲ ਅੱਲਾਹ ਜੰਨਤ ਸਸਤੀ ਨਹੀਂ ਗੱਲ ਨਹੀਂ ਜਾਂਦੀ ਹੈ ਇਹ ਲੰਬੀ ਗੱਲ ਹੈ ਹਾਰ ਨਾ ਆਇਆ ਬੁੱਕ ਮੁੱਠੀ ਦਾ ਝੋਲੀ ਪਾਇਆ ਕਾਮਿਲ ਇਮਾਨ ਟੁਰ ਗਈ ਹਾਰ ਦਾ ਦਾਣੇ ਤਰੋੜੇ ਜ਼ਮੀਨ ਤੇ ਸੱਟ ਕਹਿ ਦੇ ਬੱਚਿਆਂ ਨੂੰ ਜਾਓ ਸਰਾਫਾਂ ਕੋਲੋਂ ਮੁੱਲ ਕਰਾਓ ਜੇ ਮੈਂ ਤਨਖਾਹ ਐਡਵਾਂਸ ਦੇ ਦਿੱਤੀ ਹੋਵੇ ਮੈਂ ਅਲੀ ਦਾ ਦੀਵਾਨਾ ਸੱਜਾ ਬੱਚਿਆਂ ਨੂੰ ਮਿਲੀ ਹੈ ਤਨਖਾਹ ਉਹਨਾਂ ਕੀਤਾ ਹੈ ਵਿਰਦੋ ਉਹ ਹੁੰਦਾ ਜੰਨਤਾਂ ਦੇ ਵਿੱਚ ਹੁੰਦਾ ਜੰਨਤਾਂ ਦੇ ਵਿੱਚ ਘਬਰਾਤ ਨਹੀਂ ਗਏ ਉਹ ਹੁੰਦਾ ਜੰਨਤਾਂ ਦੇ ਵਿੱਚ ਹੁੰਦਾ ਉਹ ਹੁੰਦਾ ਜੰਨਤਾਂ ਦੇ ਵਿੱਚ ਘਰਬਾਰ ਹੋ ਗਿਆ ਜਾਂਦਾ ਪੰਜਾਂ ਬਾਰਾਂ ਚੌੜਾ ਨਾਲ ਪਿਆਰ ਹੋ ਗਿਆ ਹਾਏ ਹਾਏ ਨਹਿਤ ਮਿਹਰਬਾਨ ਜਨਾਬ ਹੌਸਲਾ ਅਫਜ਼ਾਈ ਤੇ ਬੇਹੱਦ ਸ਼ੁਕਰੀਆ ਲਓ ਮੇਰੀ ਮਹਿਲ ਸੇ ਮੁਕੰਮਲ ਹੋ ਗਈ ਸ਼ੇਰ ਸੁਣਾਵਾਂ ਤੁਹਾਡੇ ਕੋਲੋਂ ਦੁਆਈ ਲੈ ਕੇ ਜਾਵਾਂ ਨਿਆਜ਼ ਹੁਸੈਨ ਵਿਕਣਾ ਮੇਰੇ ਪਾਸ ਉਹਦਾ ਜੰਨਤਾਂ ਦੇ ਵਿੱਚ ਘਰ ਬਾਰ ਹੋ ਗਿਆ ਜਿਹਦਾ ਪੰਜਾਂ ਬਾਰਾਂ ਚੌੜਾਂ ਨਾਲ ਪਿਆਰ ਹੋ ਗਿਆ ਸ਼ੇਰ ਤੇ ਗੌਰ ਆ ਮੈਂ ਦੱਸਾਂ ਵਾਂ ਤੈਕੂੰ
ਗੱਲ ਇੱਕ ਰਾਜ ਦੀ ਉਸ ਵੇਲੇ ਵੱਧ ਗਈ ਏ ਇੱਜ਼ਤ ਨਮਾਜ਼ ਦੀ ਉਸ ਵੇਲੇ ਵੱਧ ਗਈ ਏ ਇੱਜ਼ਤ ਨਮਾਜ਼ ਦੀ ਉਹਨੂੰ ਸੱਜਦਾ ਨਬੀ ਦਾ ਬਾਵਕਾਰ ਹੋ ਗਿਆ ਕਦਾ ਜਡਾ ਪੁੱਤਰ ਅਲੀ ਦਾ ਹਸਵਾਰ ਹੋ ਗਿਆ ਸੋਹਣੀ ਸਲਵਾਰ ਮੇਰੇ ਬੰਦਨਾ ਪੜ੍ਹਨਾ ਮੁਸ਼ਕਿਲ ਚਾਹੀਦਾ ਕਿਉਂਕਿ ਟਾਈਮ ਓਵਰ ਹੋ ਜਾਵੇ ਲਓ ਜਨਾਬ ਇਹ ਮੇਰੀ ਮਰਜ਼ੀ ਦਾ ਇੱਕ ਸ਼ੇਰ ਹੋਰ ਕਸੀਦਾ ਪੜ੍ਹ ਕੇ ਉਸ ਦੁਆਰਾ ਇੱਕ ਬੰਦ ਮੇਰੀ ਨੌਕਰੀ ਮੁਕੰਮਲ ਅੱਲਾਹ ਤੁਹਾਡੀ ਇਬਾਦਤ ਕਬੂਲ ਫਰਮਾਵੇ ਸੁਬਹ ਸ਼ਾਮ ਅਲੀ ਅਲੀ ਹਾਏ ਹਾਏ ਇਹ ਪੂਰੇ ਮੁਲਕ ਵਿੱਚ ਹਰ ਪਾਰ ਮੈਂਬਰ ਤੇ ਮੈਂ ਐਲਾਨ ਕਰਨਾ ਮੇਰਾ ਅਕੀਦਾ ਹੈ ਸੁਬਹ ਸ਼ਾਮ ਅਲੀ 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 ਬੋਲੋ ਮੇਰੇ ਨਾਲ ਕਿਉਂ ਚੁੱਪ ਕਰ ਗਏ ਹੋ ਅਲੀ ਅਲੀ ਬੋਲੋ ਅਲੀ ਅਲੀ ਨਾ ਡਰੋ ਨਾ ਡਰੋ ਆਖੋ ਅਲੀ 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 ਮੇਰਾ ਮੌਲਾ ਅਲੀ ਏ ਜ਼ਿਕਰ ਮੇਰੇ ਮੌਲਾ ਦਾ ਇਹਨੇ ਐਵੇਂ ਚੱਲਦਿਆਂ ਰਹਿਣਾ ਏ ਮਿਹਰਬਾਨੀ ਹੌਸਲਾ ਦੇ ਤਬੀਅਤ ਸ਼ੁਕਰੀਆ ਤਬੀਅਤ ਘਬਰਾਈ ਤੇ ਨਹੀਂ ਬੈਠੀ ਖੁਸ਼ ਬੈਠੇ ਹੋ ਨਾ ਹਾਂ ਮੈਂ ਥੋੜਾ ਪੁਰਾਣਾ ਨਿਆਜ਼ ਮੰਨਦਾ ਮੈਂ ਕਿਹੜਾ ਨਵਾਂ ਜ਼ਾਕਿਰ ਹਾਂ ਬਜ਼ੁਰਗ ਪੜਦੇ ਰਹਿੰਦੇ ਨੇ ਸੁਲਤਾਨ ਜ਼ਾਕਿਰ ਪੜ ਕੇ ਫਰਮਾਉਂਦੇ ਰਹਿੰਦੇ ਇੱਕ ਦਿਨ ਬਾਕੀ ਬੱਚਾ ਹੈ ਅੱਲਾਹ ਦੇ ਹਬੀਬ ਦੇ ਚਿਹਰੇ ਤੇ ਘਬਰਾਹਟ ਆ ਗਈ ਹੈ ਆਹ ਕੀ ਬਜ਼ੁਰਗਨ ਕਬਰਾਂ ਦੀ ਜ਼ੀਨਤ ਹੋ ਗਏ ਅੱਲਾਹ ਅਹਿਲ ਬੈਤ ਯਕੀਨਨ ਲੋਕ ਜੰਨਤੀ ਹਨ ਫਰਮਾਉਂਦੇ ਰਹਿੰਦੇ ਹਨ ਆਖਰੀ ਦਿਨ ਟਿੱਬੇ ਚੜਾਏ ਅੱਲਾਹ ਦਾ ਹਬੀਬ ਆਵਾਜ਼ ਕਰੋ ਤਾਂ ਇਹ ਸਾਰੀ ਕਾਇਨਾਤ ਦੋਵੇਂ ਜਹਾਨ ਬਣਾਏ ਤੇਰੀ ਖਾਤਰ ਤੇਰਾ ਚਿਹਰਾ ਘਬਰਾਇਆ ਹੋਇਆ ਸਰਕਾਰ ਫਰਮਾਉਂਦੇ ਦਿਨ ਇੱਕ ਰਹਿ ਗਈ ਹੈ ਕੱਲ ਵਾਲਾ ਦਿਨ ਚੜ ਕੇ ਲਹਿ ਗਿਆ ਮੇਰੀ ਨਬੂਵਤ ਵਿੱਚ ਫਰਕ ਆਉਂਦਾ ਹੈ ਤੇਰੀ ਵਾਹਦਾਨੀਅਤ ਵਿੱਚ ਫਰਕ ਆਉਂਦਾ ਆਵਾਜ਼ ਕਰੋ ਤਾਂ ਮੇਰਾ ਹਬੀਬ ਤੈਂ ਮੰਗਾ ਨਹੀਂ ਮੈਂ ਦਿੱਤਾ ਨਹੀਂ ਆਪਣੀ ਮਾਂਗ ਵੇਖ ਮੇਰਾ ਦਾਨ ਵੇਖ ਆਏ ਕਿਆ ਬਜ਼ੁਰਗ ਪੜ ਗਏ ਫਰਮਾਉਂਦੇ ਰਹਿੰਦੇ ਨੇ ਟਿੱਬੇ ਚੜ੍ਹੇ ਸਰਕਾਰ ਫਰਮਾਉਂਦੇ ਨੇ ਹੁਣ ਆ ਜਾ ਵੀਰ ਤੂੰ ਦੇਰ ਨਾ ਲਾ ਮਰਜ਼ਾ ਦਿੱਲਾ ਤੇਰਾ ਹੋਵੇ ਭਲਾ ਅਜ਼ਮਾ ਕੇ ਹੁਣ ਮੈਂ ਵੇਖ ਲਈਏ ਤੂੰ ਨਾਵੇਂ ਹੁੰਦੀ ਨਹੀਂ ਫੱਤਾ ਏ ਅਸਦੁੱਲਾ ਮੇਰੀ ਲਾਜ ਰੱਖੇ ਮੈਂ ਤੈਨੂੰ ਛੱਡਦਿਆਂ ਰਹਿਣਾ ਏ ਜ਼ਿਕਰ ਮੇਰੇ ਮੌਲਾ ਦਾ ਸਲਵਾ ਪੂਰੇ ਮੁਲਕ ਜਿਲ੍ਹਾ ਨੂੰ ਪਤਾ ਕਰਨਾ ਸੁਬਹ ਸ਼ਾਮ ਅਲੀ ਅਲੀ ਆਪਣਾ ਤੂੰ ਮੇਰੇ ਦਿਲ ਹੈ ਪੱਕਾ ਤੇ ਦੁੱਖਾਂ ਤੂੰ ਸ਼ਿਫਾ ਮਿਲ ਵੈਸੇ ਆ ਲਾ ਇਲਾਜ ਮਰਜ਼ ਹੋਵੇ ਇੱਕ ਵਾਰੀ ਨਾ ਮੈਲੀ ਦਾ ਚਾ ਉਮਰ ਜ਼ਦੀ ਦਵਾ ਮਿਲ ਵੈਸੇ ਆ ਸੁਬੋ ਹੈ ਲੜੀ ਜਿਸ ਵਾਸਤੇ ਮੈਂ ਕਸੀਦਾ ਸ਼ੁਰੂ ਕੀਤਾ ਹੈ ਬਹੁਤ ਪਿਆਰਾ ਸ਼ੇਰ ਜਨਾਬ ਦੀ ਨਜ਼ਰ ਕਰਨਾ ਚਾਹਨਾ ਪੂਰੀ ਤੋਂ ਜਲਾ ਵਾਸਤੇ ਦੁਨੀਆ ਤੇ ਫੇਰੀ ਕੇ ਮੈਂ ਡਿੱਠੇ ਦਰਬਾਰਨ ਲੰਬੇ ਵਜ਼ੈਬ ਚਿੱਲੇ ਹੋਏ ਬੇਕਾਰ ਨਿਆਜ਼ ਹੁਸੈਨ ਕੀ ਪ੍ਰਵਾਈ ਨਹੀਂ ਕਰਨੀ ਦੁਨੀਆ ਤੇ ਫੇਰੀ ਕੇ ਮੈਂ ਬਾਰਨ ਲੰਬੇ ਵਜ਼ੈਬ ਚਿੱਲੇ ਹੋਏ ਬੇਕਾਰ ਗੱਲ ਮੇਰੀ ਮਨ ਕੇ ਤੇ ਇੱਕ ਵਾਰੀ ਵੰਨ ਤੂੰ ਕਰਬਲਾ ਤੇ ਵੈਂਦਿਆਂ ਖੁਦਾ ਮਿਲ ਵੈਸੇ ਆ ਹਾਂ ਹਾਂ ਹਾਂ
سبحان اللہ مہربانی بابا مہربانی بہت پیارا پسند دیو روح لگا کھڑا ہے تھوڑی محبت نے ویکھ کے ایک شیر ہور پیا پڑھنا ویکھو میرے پاس کالی کملی سونی نندر سونا آرام حضور پاک دے پیراں دیاں تلیاں نال ایک رخسارا ٹچ ہو جائے فرمیندن کون ہلو لے آوازاں دی میں نوکر حضور فرمیندن پھر نوکر ہو کے جگایا کیوں اے آدھے میری کیا جرات فرمیدن جگایا کیوں اے سید الملائکہ کرے کیا دے عرش تے جاونا اللہ نے بلایا ہے گل کوئی خاص تائیں سڈوایا عرش تے جام لگے آہا گل کوئی خاص تائیں سڈوایا ہے اٹھی جل کر تیاری فرش توں عرش اتے جا تے وائندیاں بھیرا مل ویسے اے علی سلوات جھکی پڑے نے وہ امدو مصرے میں بھول گیا نیت مہربان جناب بہت پیارا پسند دیو بہت پیارا حق کے جی میں ادا کرتا ہے لیکن تھوڑی محبت نبی کے ایک حکم ہو زہرا تو ویلیو بطول دی شادی دا کمی بن کے گئی ہیں سانو حال سنا مسکرا کا دن ایسی شادی کسی کی نہ ایسے بیا ہوئے خدا نے عقد پڑھاؤ انبیاء گواہ ہوئے آسمانی مخلوقا دی زہرا علی و بطول دی شادی دا کمی ہے سانو حال سنا مسکرا کا دے سیرا یا سان پیر علی دا رل مل سوایا اور رل مل کے گایا رل مل کے گایا سیرا یا سان پیر علی نیاز مہربان جناب مسکراؤ دے سیرا یا سان پیر علی دا رل مل سوایا اور رل مل کے گایا رل مل کے گایا سیرا یا سان پیر علی دو میں ہاتھ بلندر کے نارا حیدری لنڈے ہاتھ نہیں جویں میرا دل لے لمبے ہاتھ کرو نارا حیدری آہا مہربانی جناب مہربانی حضور تھوڑی زندگی ہوئے گایا رل مل کے گایا آ سیرا یا سان پیر علی گھوٹ کیویں بنایا گیا گھوٹ مہربانی بابا گھوٹ کیویں بنایا گیا دولہا کیویں سجایا گیا گبھرو کیویں ٹرایا گیا مسکرا کر ہے آدم نوح جرجیس مہندی لان والے ہن او آدم نوح جرجیس آہا دیکھے میرے پاس میں جو دیا دم جھکوان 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 میں کمی دا ذکر نہیں کرنا در سادات یوتے تی ایویں رلنا یار یوارا درد باجوں حق نہیں ملدا تے باقی سارا کوڑ پسارا میں ویدا رات جمعہ دی کوٹھیاں تے تیری جاگ دال تو نالی مان دے ڈس میں کون لتھا گھر کہیں دے آتا آدم نوح جرجیس میں بتا دو رہا آہدا ہے تاریاں کو میں شہر مدینے گیا تے کم تھیں دے دیکھ کے شادی دے جی میں تسا بیٹھے ہو حیران کھڑوتا
ਅਰੇ ਪਾਕ ਅਲੀ ਦੇ ਘਰ ਦੇ ਉੱਤੇ ਮੈਂ ਬਣ ਕੇ ਲਹਿ ਪੀਆ ਕਾਇਨਾਤ ਦੇ ਵਿੱਚ ਮੈਨੂੰ ਨਹੀਂ ਲੱਭਿਆ ਹਸਨੈਨ ਦੇ ਬਾਬੇ ਜੀ ਆਦਮ ਨੂਹ ਜਰ ਜੀਸ ਬਿਸਮਿਲਲਾ ਕਰਾ ਮਿਹਰਬਾਨੀ ਬਾਪ ਓ ਯਾਕੂਬ ਮੂਸਾ ਈਸ ਧਮਾਲਾ ਪਾਣ ਵਾਲੇ ਹਨ ਓ ਜੀ ਮੈਂ ਫੁੱਲ ਗੁਲਾਬ ਹੋ ਦਾਹੇ ਐਸਾ ਕੋ ਸਜਾ ਹੋਇਆ ਸੇਰਾ ਹੋਇਆ ਸਾ ਪੀਰ ਅਲੀ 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 ਦਾਰਲ ਮਿਲ ਸੋ ਆਇਆ ਮਿਹਰਬਾਨੀ ਬਾਬਾ ਆਹ ਕਾਜ ਸਾਹਿਬ ਦਾ ਜਲਸਾ ਹੈ ਕਿਸਮਤ ਨਾਲ ਆਇਆ ਨੌਕਰੀ ਫੇਰ ਦੇਵਣ ਦਾ ਵਕਤ ਮਿਲਿਆ ਹੈ ਤੁਸਾਂ ਅਲੀਓ ਬਤੂਲ ਦੀ ਸ਼ਾਦੀ ਦਾ ਸਿਹਰਾ ਸੁਣ ਕੇ ਖੁਸ਼ ਬੈਠੇ ਖੁਸ਼ ਬੈਠੇ ਹੋ ਨਾ ਉਹ ਚਲੋ ਬੋਲੇ ਦੇ ਨਹੀਂ ਉਹ ਸਿਰ ਤਾਂ ਹਨ ਖੁਸ਼ ਬੈਠੇ ਹੋ ਭਾਈ ਇਹ ਸਵਾਲ ਆਸਮਾਨ ਤੇ ਹੋਇਆ ਜ਼ੋਹਰਾ ਇਮਰਾਨ ਦਾ ਚੰਦ ਜਨਾ ਖੋਟ ਬਣ ਕੇ ਦੂਲਹਾ ਬਣ ਕੇ ਗੱਭਰੂ ਬਣ ਕੇ ਮਦੀਨੇ ਦੀ ਗਲੀਆਂ ਟੁਰੇ ਉਸ ਵੇਲੇ ਕੌਣ ਖੁਸ਼ ਆ ਤੇ ਕੌਣ ਨਾਰਾਜ਼ ਆ ਹਾਏ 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 ਆਹਾ ਮੁਸਕਰਾ ਕੇ ਦੇ ਅਕਸਰੀਅਤ ਖੁਸ਼ ਹੈ ਹਾਂ ਨਾਰਾਜ਼ ਹੁੰਦੇ ਅਸਮਾਨੀ ਮਖਲੂਕਾਂ ਦੀ ਇਹ ਜਿਹੜੇ ਅਲੀ ਦੀ ਸ਼ਾਦੀ ਦੇ ਨਾਰਾਜ਼ ਹਨ ਉਹਨਾਂ ਦੀ ਗੱਲ ਦਾ ਕਰ ਗੱਲ ਉਹਨਾਂ ਦੇ ਘਰ ਜਿੰਨਾ ਰੋਟੀਆਂ ਖਾਵਾਂ ਦਸਤਰਖਾਨ ਲਾਏ ਮੁਸਕਰਾ ਕੇ ਦੇ ਨਬੀਆਂ ਦੀਆਂ ਮਾਂਵਾਂ ਬੇ ਸਭ ਮਿਲ ਕੇ ਆਈਆਂ ਹਨ ਅਦੇ ਜਿਹੜੀ ਸ਼ਾਦੀ ਥਈਏ ਫਰਸ਼ ਉੱਤੇ ਤੇ ਕੋ ਡਿਸਦਾਰਾ ਜਲੀਆ ਦਸਤਰਖਾਨ ਵਿਛਾਵਣ ਵਾਲਾ ਖੁਦ ਈਸਾ ਪਾਕ ਨਬੀਆ ਅਤੇ ਖੁਸ਼ੀਆਂ ਖੂਬ ਮਨਾਵਣ ਵਾਲਾ ਅਤੇ ਜਬਰਾਇਲ ਵਹੀਆ ਸਿਹਰੇ ਪਾ ਕੇ ਵਿਹੜੇ ਵਿੱਚ ਵਧਾ ਟੁਰਦਾ ਆਪ ਅਲੀ ਅਲੀ ਦੀਦੀ ਹੱਥ ਪੱਸੇ ਗਰਦਨ ਪਾਬੰਦ ਆਦਿ ਵਦੀ ਅਲ ਹਾਫਿਜ਼ੋ ਯਾ ਹਫੀਜ਼ ਦਰਿਆ ਫਰਾਤ ਦੇ ਕਿਨਾਰੇ ਤੇ ਆਵਾਜ਼ ਆਉਂਦੀ ਹੈ ਹਾਏ ਮੇਰੀ ਕਿਸਮਤ ਮੇਰੀ ਪਾਕ ਸੈਣ ਦੀ ਆਵਾਜ਼ ਆਉਂਦੀ ਅੰਮਾ ਪਤਾ ਕਰ ਕੌਣ ਹੈ ਕਿਸਮਤ ਨੂੰ ਰੋਣ ਵਾਲੀ ਤੁਹਾਡੇ ਬੱਚੇ ਜੀ ਪਤਾ ਨਹੀਂ ਮੁਸਲਮਾਨਾਂ ਨੂੰ ਵੈਰ ਗਿਆ ਪਾਖ ਨੀ ਪਾਕ ਦਾਈ ਦਰਿਆ ਫਰਾਤ ਦੇ ਕਿਨਾਰੇ ਤੇ ਆਈ ਇੱਕ ਮਸਤੂਰ ਹੈ ਜਿਹੜੀ ਵਹਿਣ ਕਰਕੇ ਰੋਂਦੀ ਬੈਠੀ ਹਾਏ ਮੇਰੀ ਕਿਸਮਤ ਜਨਾਬ ਫੀਜ਼ਾ ਕੋਲ ਆਈ ਅੱਲਾ ਵਾਸਤੇ ਮੈਂ ਹੱਥ ਬੜੀ ਖੰਨਾ ਵੇਖ ਮੇਰੇ ਪਾਸ ਕੋਲ ਆ ਖੜੀ ਜੇ ਕਿਹਾ ਦੀ ਮਾਈ ਕੌਣ ਮਾਰਿਆ ਗਈ ਆਈ ਆਦੀ ਜ਼ਈਫਾਂ ਤੇਰਾ ਚਿੱਟਾ ਸਾਰੇ ਕਹਿ ਦੇਣੇ ਉਜੜੀ ਹੋਈ ਲੇਕਿਨ ਮੈਂ ਆਪਣਾ ਦਿਲ ਦਾ ਹਾਲ ਉਸ ਨੂੰ ਦੇਸਾਂ ਜਿਹੜੀ ਮੇਰੇ ਵਾਂਗ ਉਜੜੀ ਹੋਈ ਉਸ ਮਲਕਾ ਹਬਸ਼ ਵਾਪਸ ਵੱਲੀ ਆਲੀਆ ਬੀਵੀ ਦੇ ਕਦਮਾਂ ਤੇ ਹੱਥ ਰੱਖਾ ਹੈ ਆਦੀ ਸੈਨ ਆ ਬਨ ਪੁੱਛ ਉਹ ਗਯੂਰ ਦੇ ਗਮ ਵਿੱਚ ਰੋਣ ਵਾਲੇ ਆਲੀਆ ਬੀਵੀ ਉੱਠੀਏ ਇਵੇਂ ਚੰਦ ਕਦਮ ਚਾਇਸ ਜਾਂ ਪਿੱਛੋਂ ਬੇਵਾ ਪਰਜਾਈਆਂ ਦੀ ਆਵਾਜ਼ ਆਈਏ ਕਿਨ ਪਈ ਮੈਂ ਨੀ ਸਾਨੂੰ ਨਾਲ ਗਿੱਧੀ ਜੋਲ ਬਲੋ ਪਰਜਾਈਆਂ ਨਾਲ ਆਰੀਆ ਸੈਨ ਟੁਰਦੀ ਆਈ ਦਰਿਆ ਫਰਾਤ ਦੇ ਕਿਨਾਰੇ ਤੇ ਆਈ ਹੁਣ ਵੇਖ ਮੇਰੇ ਪਾਸੇ ਗਰਦਮੰਦਾ ਜਿੱਦਾਂ ਇਸ ਮਾਈ ਨੇ ਮੇਰੀ ਆਲੀਆ ਸੈਨ ਦਾ ਚਿਹਰਾ ਰਿੱਠਾ ਹੈ ਦੂਰ ਵੇਖਿਆ ਦੀ ਜ਼ਈਫਾ ਇਹੋ ਜਿਹੀਆਂ ਹੁੰਦੀਆਂ ਨੇ ਉਜੜੀ ਹੋਈਆਂ ਮਸਤੂਰ ਇਸ ਨੂੰ ਮੈਂ ਹਾਲ ਦੇ ਬੀਬੀ ਕੋਲ ਆ ਖੜੀ
ਜੇ ਕਦੇ ਮਾਈ ਕਿਸਮਤ ਦਾ ਵਹਿਣ ਕਿਉਂ ਕੀਤਾ ਈ ਆਦੀ ਕਹਿ ਦਿਨ ਪਹਿਲੇ ਤੂੰ ਦੱਸ ਹਾਲ ਮੇਰਾ ਪਿੱਛੇ ਤੂੰ ਦੱਸ ਕਹਿ ਦੇਣ ਮਦੀਨੇ ਵਾਲੇ ਮੁਹੰਮਦ ਨੂੰ ਜਾਣਦੀ ਏ ਮੇਰੀ ਸੈਨ ਵੇਖਿਆ ਦੀ ਨਾਨਾ ਧੀਆਂ ਤੇ ਸਵਾਲ ਪੈ ਥੀਂਦੇ ਹਾਂ ਮਾਈ ਮੈਂ ਜਾਣਦੀ ਆਦਿ ਕਹਿ ਦੇਣ ਉਸ ਮੁਹੰਮਦ ਦੇ ਦੋ ਪੁੱਤਰੇ ਨੇ ਜਾਣਨੀ ਏ ਬੀਬੀਆ ਦੀ ਨਾ ਚਾਹ ਇਹਦੇ ਕਿਆ ਦੀ ਵੱਡੇ ਦਾ ਨਾਮ ਇਮਾਮ ਹਸਨ ਅਲੈ ਸਲਾਮ ਛੋਟੇ ਦਾ ਨਾਂ ਇਮਾਮ ਹੁਸੈਨ ਅਲੈ ਸਲਾਮ ਕਹਿ ਦੇਣ ਜਿਹਦਾ ਨਾਂ ਹੁਸੈਨ ਉਸ ਨੂੰ ਵੀ ਜਾਣਦੀ ਏ ਸਾਂਗ ਦੇ ਪਾਸੇ ਡੇ ਕਿਆ ਦੀ ਵੇ ਵੀਰ ਭੇਣ ਤੇ ਸਵਾਲ ਥੀਂਦੇ ਪਏ ਅਦਿਹਾ ਮਈ ਮੈਂ ਜਾਣਦੀ ਹਾਂ ਅੱਜ ਉਸ ਹੁਸੈਨ ਦੀ ਦੁਆ ਨਾਲ ਮੇਰਾ ਭੀਰਾ ਜਮਿਆ ਨਿਆਜ਼ ਹੁਸੈਨ ਆਸੇ ਪਾਸੇ ਨਹੀਂ ਵੇਖਣ ਕਹਿ ਦੇਣ ਇਹੋ 18ਵਾਂ ਸਾਲ ਆਸ ਇਸੇ ਸਾਲ ਮੇਰੇ ਭੀਰਾ ਦੀ ਸ਼ਾਦੀ ਆਈ ਕਹਿ ਦੇਣ ਜਿਹੜਾ ਮੁਹਰਮ ਦਾ ਚੰਨ ਚੜਿਆ ਹੈ ਤੈਂ ਵੀ ਡਿੱਠਾ ਮੇਰੀ ਸੈਨ ਵੇਖਿਆ ਦੀ ਮੰਗਦੋਆ ਜਿਵੇਂ ਚੰਨ ਚੜਦਾ ਮੈਂ ਡਿੱਠਾ ਦੁਨੀਆਂ ਦੀ ਕੋਈ ਮਸਤੂਰ ਨਾ ਵੇਖ ਆਦਿ ਮੁਹਰਮ ਦੀ ਪਹਿਲੀ ਹੋਈ ਏ ਮੇਰਾ ਭੀਰਾ ਬਿਮਾਰ ਹੋ ਗਈ ਹੈ ਜਡਾ ਸੱਤ ਮੁਹਰਮ ਦੀ ਆਈ ਏ ਖਾਵਣ ਪੀਵਣ ਛੁੱਟ ਗਈ ਹੈ ਜਡਾ ਦਸ ਦਾ ਦਿਨ ਆਇਆ ਮੇਰਾ ਭੀਰਾ ਮਰ ਗਿਆ ਹੈ ਮੈਂ ਗੁਸਲ ਡਿਵਾਇਆ ਹੈ ਬੀਬੀ ਆਦੀ ਚੰਗੀ ਕਿਸਮਤ ਆਦਿ ਗੁਸਲ ਕਫਨ ਦੇ ਬਾਅਦ ਆਲੀਆ ਬੀਬੀ ਦੀ ਆਵਾਜ਼ ਆਉਂਦੀ ਮਾਈ ਸ਼ਰੀਅਤ ਮੁਹੰਮਦੀ ਏ ਭੀਰਾ ਨੂੰ ਦਫਨ ਕਰੇ ਆ ਆਦਿ ਕਹਿ ਦੇਣ ਹੇ ਉਮੀਦ ਤੇ ਦਫਨ ਕੀਤਾ ਗੋ ਮਸਤੂਰ ਲਾਸ਼ਾ ਕੇ ਮਦੀਨੇ ਵੀ ਵਹਿਨੀ ਆ ਜਿਸ ਹੁਸੈਨ ਮੌਲਾ ਦੀ ਦੁਆ ਚੂ ਜਮਿਆ ਏ ਆਖਸਾ ਮੌਲਾ ਮੰਗਦਵਾ ਮੇਰਾ ਭੀਰਾ ਜ਼ਿੰਦਾ ਹੋ ਜਾਵੇ ਆਲੀਆ ਬੀਬੀ ਦੀ ਆਵਾਜ਼ ਆਉਂਦੀ ਮਾਈ ਜੇ ਹੁਸੈਨ ਘਰ ਨਾ ਹੋਵੇ ਮੈਂ ਸਾਰੀ ਮਿਹਨਤ ਇਹਨਾਂ ਲਫ਼ਜ਼ਾਂ ਵਾਸਤੇ ਕੀਤੀ ਏ ਨਾ ਹੋਵੇ ਆਦਿ ਭੀਰਾ ਦੀ ਲਾਸ਼ ਅਹਿਲ ਬੈਤ ਅਲੈ ਸਲਾਮ ਦੇ ਬੂਹੇ ਤੇ ਰੱਖਸਾ ਗਲ ਚ ਕੱਪੜਾ ਪਾ ਕੇ ਜਿਸ ਪਾਕ ਮਸਤੂਰ ਦੀ ਦੁਆ ਚੋ ਮੈਂ ਜੰਮੀ ਆ ਇਹ ਜੰਗਲ ਏ ਤੇ ਤੂੰ ਕਹਿ ਦੇਣੇ ਮੈਂ ਪਾਕ ਸੈਣ ਦਾ ਨਾਂ ਤੇਰੇ ਸਾਹਮਣੇ ਨਹੀਂ ਚਾਹੀਦੀ ਆਖਸਾ ਸੈਣ ਮੰਗ ਦੋਆ ਮੇਰਾ ਭੀਰਾ ਜ਼ਿੰਦਾ ਹੋ ਜਾਵੇ ਆਲੀਆ ਬੀਬੀ ਤ੍ਰੈ ਦਫ਼ਾ ਜ਼ਮੀਨ ਤੇ ਬੈਠੀ ਏ ਤੇ ਵੱਧ ਉੱਠੀ ਏ ਹੋਲੋਂ ਨੇ ਵੇਖਿਆ ਦੀ ਮਾਈ ਜੇ ਤੇਰੀ ਸੈਣ ਹੀ ਘਰ ਨਾ ਹੋਵੇ ਅੱਜ ਲਮਾਨ ਜੇ ਤੂੰ ਕਹਿਦੇ ਨਾ ਹੋਵੇ ਆ ਮੈਂ ਸਖ ਕਲਾਮੀ ਕਰਾ ਕੁਜਾ ਅਲੀ ਓ ਬਤੂਲ ਦੀ ਧੀ ਘਰ ਨਾ ਹੋਵੇ ਹੋ ਨਹੀਂ ਸਕਦਾ ਮੇਰੀ ਸੈਣ ਵੇਖਿਆ ਦੀ ਨਾ ਕਰ ਸਫ਼ਰ ਮੈਂ ਕਹਿ ਦੇਣਾ ਮੈਂ ਫਿਰ ਆਵਾਂ ਮੋਈ ਆ ਮੇਰੀ ਨਸਲ ਮੁੱਕ ਗਈ ਏ ਮੈਂ ਸ਼ਾਮ ਦੀ ਕਹਿ ਦੇਣਾ ਮੈਂ ਮੰਗਦੀਆਂ ਦੁਆ ਤੇਰਾ ਭੀਰਾ ਜ਼ਿੰਦਾ ਹੋਵੇ ਸੀ ਜਦਾ ਜ਼ਿੰਦਾ ਦਾ ਨਾਮ ਆਇਆ ਏ ਇਹਦੇ ਹੱਥ ਜੁੜ ਗਏ ਹਲੂ ਨੇ ਵੇਖਿਆ ਦੀ ਜੇ ਮੁਰਦੇ ਜ਼ਿੰਦਾ ਹੈ ਵੋ ਕਰ ਸਕਦੀ ਏ ਕਹਿ ਦੇਣਾ ਤੇ ਕਿਉਂ ਆਪਣੇ ਵੀਰ ਮਰੇ ਨੀ ਕਿਉਂ ਤ੍ਰੈ ਬੇਵਾ ਭਰ ਜਾਇਆ ਦੇ ਪਰਦੇਸ ਜਵਾਨ ਮੈਂ ਨੌਕਰ ਆ ਬਾਬਾ ਮੈਂ ਨੌਕਰ ਤੁਹਾਡੀ ਬਾਤ ਮੌਲਾ ਕਬੂਲ ਫਰਮਾਵੇ ਔਰ ਮੰਦਾਸ਼ੇ ਲੋਕਾ ਜਿਹੜਾ ਇਸ ਦਿਨ ਗੱਲ ਕੀਤੀ ਏ ਮੇਰੀ ਆਲੀਆ ਸੈਨ ਦੀ ਢਾਹ ਨਿਕਲ ਗਈ ਏ ਵੇਖਿਆ ਦੀ ਮਾਈ ਤਾਨੇ ਨਮਾਰ ਹਾਂ ਕਹਿ ਦੇਣ ਪੁੱਤਰਾਂ ਮੋਈ ਲੇਕਿਨ ਮੈਂ ਆਦਿ ਪਈਆਂ ਜਦਾਂ ਮੈਂ ਦੁਆ ਤੇ ਹੱਥ ਬੁਲੰਦ ਕੀਤੇ ਤੇਰਾ ਬਿਰਾ ਉੱਠੀ ਖਲੋਸ ਇਹ ਵੇਖਾ ਦੀ ਕਹਿ ਦੇਣ ਦੇਰ ਨਾ ਕਰ ਜਲਦੀ ਕਰ ਮੰਗ ਦੁਆ ਮੇਰੀ ਸੈਨ ਵੇਖਿਆ ਦੀ ਮਾਂ ਮੈਂ ਕੱਲੀ ਦੁਆ ਨੀ ਮੰਗਦੀ ਵੰਜ ਮੇਰੀ ਤੱਤੀ ਸਕੀਨਾ ਨੂੰ ਮਿੱਟੀ ਤੂੰ ਚਾਵਾ ਜਨਾਬ ਫਿਜ਼ਾ ਆਈ ਹੁਸੈਨ ਦੇ ਦਿਲ ਦੇ ਤਾਵੀਜ਼ ਨੂੰ ਚਾ ਕੇ ਹਾਂ ਦੇ ਨਾਲ ਲਾਇਆ ਇਸ ਤੁਹਾਡੇ ਬੱਚਿਆਂ ਦੀ ਹਯਾਤੀ ਹੋਵੇ ਜਿਹੜਾ ਮਨ ਦਰਿਆ ਤੇ ਆਈ ਆਲੀਆ ਬੀਬੀ ਦੇ ਹੱਥ ਪਾ ਬੰਦ ਆਸਮਾਨ ਦੇ ਪਾਸੇ ਡਿੱਠਾ ਹੈ ਅੱਜ ਮੇਰਾ ਲਾਓ ਉਹ ਮੇਰੀਆਂ ਤ੍ਰੈ ਬੇਵਾ ਭਰਜਾਈਆਂ ਦੀ ਕੈਦ ਦਾ ਵਾਸਤਾ ਹੀ ਅੱਲਾਹ ਮੇਰੀ ਜੋੜੀ ਦਾ ਵਾਸਤਾ ਹੀ ਮੇਰੇ ਮਾਰੇ ਗਏ ਨੇ ਸਮਾਈ ਦਾ ਬਿਰਾ ਜ਼ਿੰਦਾ ਕਰ ਖਾਨਵਾਲਾ ਲਿਓ ਜ਼ਿੰਦਾ ਕਰ ਅਲੀ ਦੀ ਧੀ ਦੀ ਨੋਕੇ ਜ਼ਬਾਨ ਤੇ ਆ ਸੰਦੂਕ ਦਾ ਬੂਆ ਖੁੱਲ ਗਈ
کفن سمائے پٹھے بیٹھا ہے سائن دے پاسے کن کر گیا دے تیریاں قیدہ